ਪ੍ਰਾਈਮ ਏਸ਼ੀਆ ਟੀ ਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਗੁਰਪ੍ਰੀਤ ਸੰਧਾਵਾਲੀਆ ਸਵਾਗਤ ਕਰਦਾ ਜੀ ਪ੍ਰੋਗਰਾਮ ਪ੍ਰਾਈਮ ਡਿਸਕਸ਼ਨ ਵਿਦ ਜਤਿੰਦਰ ਪੰਨੂ ਸ਼ੋਅ ਦੇ ਵਿੱਚ ਨਵਾਂ ਐਪੀਸੋਡ ਲੈ ਕੇ ਅਸੀਂ ਹਾਜ਼ਰ ਹਾਂ। ਪੰਨੂ ਸਾਹਿਬ ਆਪਣੇ ਨਾਲ ਨੇ, ਸਭ ਤੋਂ ਪਹਿਲਾਂ ਆਪਣਾ ਦਾ ਸਵਾਗਤ ਕਰਦੇ ਹਾਂ। ਪੰਨੂ ਸਾਹਿਬ ਬਹੁਤ ਬਹੁਤ ਸਵਾਗਤ ਜੀ ਤੁਹਾਡਾ। ਪੰਨੂ ਸਾਹਿਬ, ਸਭ ਤੋਂ ਪਹਿਲਾਂ ਸਵਾਲ ਮੈਂ ਕਰਨਾ ਚਾਹੁੰਦਾ ਜੀ ਤੁਹਾਨੂੰ, ਜਲੰਧਰ ਦੇ ਕੋਲ ਆਦਮਪੁਰ ਦੇ ਵਿੱਚ ਹਵਾਈ ਅੱਡਾ ਸ਼ੁਰੂ ਹੋਇਆ, ਬਹੁਤ ਖੁਸ਼ੀ ਸੀ ਲੋਕਾਂ ਦੇ ਵਿੱਚ, ਅਤੇ ਹੁਣ ਕਹਿੰਦੇ ਨਵਾਂ ਰੇੜਕਾ ਪੈਂਦਾ ਫਿਰਦਾ ਕਿ ਨਾਂ ਕੀ ਰੱਖਣਾ ਇਹਦਾ, ਕੇਂਦਰ ਦੀਆਂ ਫਾਈਲਾਂ ਕੁਝ ਹੋਰ ਕਹਿੰਦੀਆਂ ਨੇ, ਡਿਮਾਂਡ ਕੋਈ ਹੋਰ ਆ, ਤੁਸੀਂ ਕੀ ਕਹੋਗੇ ਇਹਦੇ ਬਾਰੇ? ਦੇਖੋ, ਹੋਣਾ ਨਹੀਂ ਚਾਹੀਦਾ ਜੀ, ਪਰ ਸਾਡੇ ਦੇਸ਼ ਵਿੱਚ ਰਿਵਾਜ਼ ਪੈ ਗਿਆ ਕਿ ਹਰ ਗੱਲ 'ਤੇ ਰਿੜਕਾ ਪਾਇਆ ਜਾਵੇ। ਜਦੋਂ ਅੰਮ੍ਰਿਤਸਰ ਦੇ ਵਿੱਚ ਇੰਨੇ ਚਿਰ ਦਾ ਇੱਕ ਏਅਰਪੋਰਟ ਚੱਲਦਾ ਪਿਆ ਸੀ ਜੀ, ਉਹ ਰਾਜਾ ਸਾਂਸੀ ਏਅਰਪੋਰਟ ਸੀ, ਰਾਜਾ ਸਾਂਸੀ ਏਅਰਪੋਰਟ ਚੱਲਦਾ ਰਹਿੰਦਾ। ਪਿੱਛੇ ਜੇ ਕਿਸੇ ਨੇ ਇਹ ਵੀ ਬਿਆਨ ਦੇ ਦਿੱਤਾ ਕਿ ਉਹਨੂੰ ਅੰਮ੍ਰਿਤਸਰ ਏਅਰਪੋਰਟ ਕਿਉਂ ਕਹਿੰਦੀ, ਉਹਦਾ ਨਾਂ ਰਾਜਾ ਸਾਂਸੀ ਏਅਰਪੋਰਟ ਰੱਖੋ ਜੀ। ਵੀ ਜਦੋਂ ਵੱਡੇ ਸ਼ਹਿਰਾਂ ਦੇ ਨਾਲ ਬਣੇ ਸਾਰੇ ਏਅਰਪੋਰਟ ਉਹਨਾਂ ਸ਼ਹਿਰਾਂ ਦੇ ਨਾਂ ਚੱਲਦੇ ਨੇ। ਦਿੱਲੀ ਦਾ ਏਅਰਪੋਰਟ ਨਵੀਂ ਦਿੱਲੀ ਦੇ ਨਾਂ 'ਤੇ ਚੱਲਦਾ ਅਤੇ ਬਣਿਆ ਤਾਂ ਪਾਲਮ ਦੇ ਏਰੀਆ 'ਚ, ਪਾਲਮ ਦਾ ਪਿੰਡ ਹੁੰਦਾ ਸੀ ਨਾ ਜੀ, ਅਤੇ ਫਿਰ ਨਵੀਂ ਦਿੱਲੀ ਦਾ ਰਹਿਣਾ। ਇਸੇ ਤਰ੍ਹਾਂ ਹੀ ਅੰਮ੍ਰਿਤਸਰ ਦੇ ਨਾਲ, ਇਹ ਆਦਮਪੁਰ ਦੇ ਨਾਲ, ਠੀਕ ਆ, ਕੋਈ ਹਰਜ ਨਹੀਂ। ਦੂਸਰੀ ਗੱਲ ਹੁੰਦੀ ਹੈ ਕਿ ਇਹਦਾ ਨਾਂ ਰੱਖਣਾ। ਦਿੱਲੀ ਦਾ ਏਅਰਪੋਰਟ ਪਹਿਲਾਂ ਨਵੀਂ ਦਿੱਲੀ ਏਅਰਪੋਰਟ ਹੁੰਦਾ ਸੀ, ਜਾਂ ਉਹਨੂੰ ਪਾਲਮ ਏਅਰਪੋਰਟ ਵੀ ਕਹਿ ਦਿੰਦੇ ਸੀ ਜੀ। ਇੰਦਰਾ ਗਾਂਧੀ ਦੀ ਮੌਤ ਦੇ ਮਗਰੋਂ ਉਹਦਾ ਨਾਂ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਰੱਖ ਦਿੱਤਾ ਗਿਆ। ਹੁਣ ਉਹ ਇੰਨਾ ਲੰਮਾ ਤਾਂ ਕੋਈ ਕਹਿੰਦਾ ਨਹੀਂ, ਉਹ ਕਹਿੰਦੇ ਜੀ ਆਈ ਜੀ ਆਈ ਇੰਟਰਨੈਸ਼ਨਲ ਏਅਰਪੋਰਟ ਜੀ, ਛੋਟਾ ਕਰ ਦਿੰਦੇ। ਬਾਕੀ ਦੇਸ਼ਾਂ 'ਚ ਵੀ ਨਾਂ ਰੱਖੇ ਗਏ, ਜੌਨ ਐਫ ਕੈਨੇਡੀ ਏਅਰਪੋਰਟ, ਪੀਅਰਸਨ ਏਅਰਪੋਰਟ, ਕਈਆਂ ਥਾਵਾਂ 'ਤੇ ਰੱਖੇ, ਕਈਆਂ ਥਾਵਾਂ 'ਤੇ ਨਹੀਂ ਵੀ ਰੱਖੇ ਗਏ। ਸਾਡੇ ਅੰਮ੍ਰਿਤਸਰ ਦੇ ਏਅਰਪੋਰਟ ਦਾ ਨਾਮ ਹੀ, ਇਹਦਾ ਨਾਂ ਗੋਲਡਨ ਟੈਂਪਲ ਏਅਰਪੋਰਟ ਵੀ ਰੱਖਿਆ ਜਾ ਸਕਦਾ, ਕੁਛ ਵੀ ਰੱਖਿਆ ਜਾ ਸਕਦਾ ਸੀ ਜੀ। ਪਸੰਦ ਆ ਗਿਆ ਸ੍ਰੀ ਗੁਰੂ ਰਾਮਦਾਸ ਜੀ ਏਅਰਪੋਰਟ ਰੱਖ ਦਿੱਤਾ ਗਿਆ ਜੀ। ਇਹਦੇ ਉੱਤੇ ਕਿਸੇ ਨੇ ਕੋਈ ਵਿਵਾਦ ਨਹੀਂ ਕੀਤਾ, ਹਾਲਾਂਕਿ ਇਸ ਨਾਂ ਨੂੰ ਥੋੜ੍ਹਾ ਛੋਟਾ ਕੀਤਾ ਜਾ ਸਕਦਾ ਸੀ ਜੇ ਇਹ ਆਉਂਦਾ ਸੁੱਖ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ ਜੀ, ਅਤੇ ਇਹਦੇ ਵਿੱਚੋਂ ਕੁਝ ਸ਼ਬਦ ਘਟਾ ਕੇ ਪੂਰਾ ਕੀਤਾ ਜਾ ਸਕਦਾ, ਪਰ ਉੱਥੇ ਕੋਈ ਇਤਰਾਜ਼ ਨਹੀਂ, ਠੀਕ ਆ, ਚੱਲਦਾ ਚੱਲੇ। ਚੰਡੀਗੜ੍ਹ ਦੇ ਏਅਰਪੋਰਟ ਤੋਂ ਬਹੁਤਾ ਰੌਲਾ ਪਿਆ ਪਹਿਲਾਂ ਜੀ, ਉਹਦਾ ਨਾਂ ਰੱਖਣ ਵਾਸਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਪਿਛਲੀ 2002 ਤੋਂ 7 ਤੱਕ ਇਹ ਕਹਿ ਗਈ ਕਿ ਇੱਥੇ ਸ਼ਹੀਦ ਭਗਤ ਸਿੰਘ ਏਅਰਪੋਰਟ ਹੋਵੇਗਾ। ਹਰਿਆਣੇ ਵਾਲੇ ਲੇਟ ਹੋ ਗਏ, ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਦੋ ਸਰਕਾਰਾਂ ਆ ਗਈਆਂ ਅਤੇ ਦੋਵਾਂ ਸਰਕਾਰਾਂ ਨੇ ਇੱਕ ਤਾਂ ਇਹ ਕਹਿਤਾ ਕਿ ਇਹਦਾ ਨਾਂ ਸ਼ਹੀਦ ਆਜ਼ਮ ਭਗਤ ਸਿੰਘ ਏਅਰਪੋਰਟ ਹੋਵੇਗਾ ਜੀ, ਦੂਸਰਾ ਇਹ ਕਹਿਤਾ ਕਿ ਮੋਹਾਲੀ ਹੋਵੇਗਾ, ਚੰਡੀਗੜ੍ਹ ਨਹੀਂ ਹੋਵੇਗਾ ਜੀ, ਕਿਉਂਕਿ ਇਹਨੂੰ ਲਿੰਕ ਰੋਡ ਜਿਹੜੀਆਂ ਨੇ ਮੋਹਾਲੀ 'ਚ ਜਾਂਦੀਆਂ ਨੇ, ਗੇਟ ਸਾਡੇ ਵਾਲੇ ਪਾਸਿਓਂ ਲੱਗਾ, ਇਸ ਕਰਕੇ ਹੋਵੇਗਾ। ਹਰਿਆਣੇ ਵਾਲੇ ਕਹਿੰਦੇ ਜੀ ਖਰਚੇ 'ਚ ਸਾਡਾ ਵੀ ਹਿੱਸਾ, ਚੁਆਨੀਪੱਤੀ ਸਾਡੀ ਵੀ, ਇਸ ਕਰਕੇ ਸਾਂਝਾ ਰੱਖੋ ਚੰਡੀਗੜ੍ਹ ਦਾ। ਚਲੋ, ਉਹ ਸਾਂਝ ਜਿਹੜੀ ਆ ਚੰਡੀਗੜ੍ਹ ਦਾ ਕਿ ਮੋਹਾਲੀ ਦਾ, ਮੋਹਾਲੀ ਦਾ ਕਿ ਚੰਡੀਗੜ੍ਹ ਦਾ, ਉਹਦੇ ਨਾਲ ਬਹੁਤਾ ਜ਼ਿਆਦਾ ਫਰਕ ਨਹੀਂ ਸੀ ਪੈਂਦਾ ਜੀ। ਜਦੋਂ ਇਹ ਕਹਿੰਦੇ ਚੰਡੀਗੜ੍ਹ ਵੀ ਸਾਡਾ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਅਤੇ ਫਿਰ ਮੋਹਾਲੀ ਦਾ ਬਣਾ ਕੇ ਪਹਿਲਾਂ ਹੀ ਇਹ ਦੱਸੀ ਜਾਂਦੇ ਕਿ ਚੰਡੀਗੜ੍ਹ 'ਤੇ ਆਪਣਾ ਹੈ ਨਹੀਂ, ਮੋਹਾਲੀ ਦੇ ਨਾਂ 'ਤੇ ਰੱਖ ਲਓ ਜੀ, ਮੋਹਾਲੀ ਦੀ ਥਾਂ 'ਤੇ ਡੇਰਾ ਬੱਸੀ ਦੇ ਨਾਂ 'ਤੇ ਰੱਖ ਲਓ, ਕੀ ਫਰਕ ਪੈ ਜੂਗਾ। ਵੱਡੀ ਗੱਲ ਸੀ ਸ਼ਹੀਦ ਆਜ਼ਮ ਭਗਤ ਸਿੰਘ ਏਅਰਪੋਰਟ ਰੱਖਣਾ ਕਿ ਨਹੀਂ ਰੱਖਣਾ ਜੀ। ਹਰਿਆਣੇ ਦੀ ਪਿਛਲੀ ਕਾਂਗਰਸੀ ਸਰਕਾਰ ਜਾਣ ਲੱਗਿਆਂ ਭੁਪਿੰਦਰ ਸਿੰਘ ਹੁੱਡਾ ਵਾਲੀ ਫੈਸਲਾ ਕਰ ਗਈ ਕਿ ਸ਼ਹੀਦ ਆਜ਼ਮ ਭਗਤ ਸਿੰਘ ਏਅਰਪੋਰਟ ਹੀ ਹੋਵੇਗਾ ਜੀ। ਮਗਰੋਂ ਆ ਗਈ ਬੀਜੇਪੀ ਦੀ ਸਰਕਾਰ, ਇਹਨਾਂ ਨੇ ਆਖਿਆ ਧਨੀ ਜੀ ਦਾ ਨਾਂ ਰੱਖਣਾ ਸੀ ਮੰਗਲ ਸੈਨ ਏਅਰਪੋਰਟ, ਮੰਗਲ ਸੈਨ ਦਾ ਨਾਂ ਹੀ ਨਹੀਂ ਕਿਸੇ ਨੇ ਸੁਣਿਆ। ਇੱਕ ਵਾਰੀ ਸਾਂਝੀ ਸਰਕਾਰ ਸੀ ਚੌਧਰੀ ਦੇਵੀ ਲਾਲ ਦੇ ਨਾਲ, ਮੁੱਖ ਮੰਤਰੀ ਚੌਧਰੀ ਦੇਵੀ ਲਾਲ ਸੀ, ਮੰਗਲ ਸੈਨ ਉਹਦੇ ਨਾਲ ਡਿਪਟੀ ਮੁੱਖ ਮੰਤਰੀ ਬਣਿਆ ਸੀ। ਕਿੱਡੀ ਵੱਡੀ ਕੁਰਬਾਨੀ ਆ, ਸ਼ਹੀਦ ਭਗਤ ਸਿੰਘ ਦਾ ਕੀ ਆ, ਉਹ ਤਾਂ ਸਿਰਫ ਫਾਂਸੀ ਲੱਗਾ ਸੀ ਨਾ, ਮੰਗਲ ਸੈਨ ਡਿਪਟੀ ਮੁੱਖ ਮੰਤਰੀ ਬਣਿਆ ਜੀ, ਉਹ ਵੀ ਹਰਿਆਣੇ ਦਾ। ਇੱਦਾਂ ਦੇ 5-6 ਡਿਪਟੀ ਮੁੱਖ ਮੰਤਰੀ ਇੱਥੇ ਤੁਰੇ ਫਿਰਦੇ ਆ, ਬੀਬੀ ਰਜਿੰਦਰ ਕੌਰ ਵੀ ਡਿਪਟੀ ਮੁੱਖ ਮੰਤਰੀ ਆ ਜੀ, ਸੁਖਬੀਰ ਸਿੰਘ ਬਾਦਲ 2 ਵਾਰੀਆਂ ਦਾ ਡਿਪਟੀ ਮੁੱਖ ਮੰਤਰੀ, 3 ਵਾਰੀਆਂ ਦਾ ਜੀ, ਇੱਕ ਵਾਰੀ ਬਣ ਗਿਆ 6 ਮਹੀਨਿਆਂ 'ਚ MLA ਨਾਲ ਬਣ ਸਕਿਆ ਅਸਤੀਫਾ ਦੇ, ਤਾਂ ਮੁੜ ਕੇ ਫਿਰ ਬਣ ਗਿਆ, ਤੀਸਰੀ ਵਾਰ ਫਿਰ ਬਣ ਗਿਆ। ਇੱਦਾਂ ਦੇ ਬਹੁਤ ਸਾਰੇ ਡਿਪਟੀ ਮੁੱਖ ਮੰਤਰੀ ਨੇ। ਚੌਧਰੀ ਦੇਵੀ ਲਾਲ ਡਿਪਟੀ ਪ੍ਰਧਾਨ ਮੰਤਰੀ ਸੀ ਜੀ, ਉਹ ਵੀ ਹਰਿਆਣੇ ਦਾ ਸੀ, ਸਰ ਛੋਟੂ ਰਾਮ ਸੀ, ਉਹ ਨਹੀਂ, ਮੰਗਲ ਸੈਨ ਏਅਰਪੋਰਟ ਚਾਹੀਦਾ। ਰੌਲਾ ਪੈ ਗਿਆ, ਫਿਰ ਹੁਣ ਉਹ ਸਰਕਾਰ ਮੰਨੀ ਹੈ ਕਿ ਸ਼ਹੀਦ ਆਜ਼ਮ ਭਗਤ ਸਿੰਘ ਬਣਾਓ ਜੀ। ਇੱਥੇ ਹੁਣ ਆਦਮਪੁਰ ਦਾ ਏਅਰਪੋਰਟ, ਜਦੋਂ ਤੁਸੀਂ ਚਾਲੂ ਕਰਨ ਲੱਗੇ ਹੋ
तो उदों ही वेख लो जे पंजाब विधानसभा इस गल दे उत्ते सहमति हो चुकी है कि गुरु रविदास एयरपोर्ट का नाँ रख दिता जाए जी तो रख लिया जाता हूँ जो उदों खड़े पै रहे फैसला नहीं हुंदा बाद विच हर कोई आ नहीं आ वे ओ नहीं ओ वे रिड़के पैना शुरू हो जाते जी किसी किस्म का विवाद खड़ा नहीं करना चाहिए साड़ी लोड़ ये है कि एयरपोर्ट सुखी संदी चले और वधिया चले जी इस देश दे विच जिन्ने ऋषि मुनि होए ने उन्हां दा भी सत्कार सारे लोग करते हैं जिन्ने देश भगत होए ने शहीद भगत सिंह करतार सिंह साहबा सारी उन्हां दा भी माण सत्कार आ महात्मा गांधी के रोल बारे मतभेद हो पर फिर भी देश भगतों की लिस्ट में तो हैगा ना जी नहरू भी हैगा ना सुभाष चंद्र बोस भी हैगा ना अपने अपने ढंग से मतभेद होंदया भी उन्हां सारयां दा सत्कार हैगा जी लोगों विच इहदे उत्ते कोई मतभेद नहीं गा लोगों ते आ कि एयरपोर्ट चलना चाहिए जी हुण हुंदा की आ आदमपुर का एयरपोर्ट चलाया जिन्हां चे चलिया नहीं उन्हां चिर तक तो लोग तोड़ तोड़ खांदे जी चलाओ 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 तो लीडर कन्नी कतराउंदे सी जी जो चल पिया तो फोटो खिचाउण वास्ते इत्थों जलंधर चों भी हुशियारपुर चों भी लुधियाने चों भी वो लोग आ गए जिन्हां ने कदे आदमपुर जा के नहीं सी वेख्या तो उत्थे कही जांदे असी सारा जोर लाया सी असी 6 साल 3 महीने 7 दिन पहला एक मता पास करके कढ़िया सी मतियां दीआं कापियां ले फिरदे आ किहड़ा किहे चैक करन जाणा जी एक लिस्ट सरकारी तौर चली गई आ VIP ते इहनां नूं लंघण दिओ एक लिस्ट भाजपा वाले ने अपने हाथ लिख के देती क्योंकि एयरपोर्ट सेंटर गवर्नमेंट की एयरपोर्ट अथॉरिटी ऑफ इंडिया के कोल है उत्थे फोर्स भी साड़ी लगी है इस करके आ बंदे साड़ा एक बंदा कोल बैठा जिन्हें लंघाउण लंघा दिओ बाकी रोकी जाओ ये सारा कुछ जो है गलत है पहला हालत सुधारनी चाहिए एयरपोर्ट की जो उत्थे डिवेलपमेंट के कम रहिंदे वह करने चाहिए इनू थोड़ा जिहा विचों एक कंध मार के तो एयरफोर्स तो वक्रा भी करना चाहिए ता कि सिक्योरिटी के प्रबंध भी रह सकन जी सब तो वड्डी गल है कि मुसाफरां दी लोड़ दा ध्यान रख के 3 चीज़ां करन वालियां एक तो है कि उत्थों तक पहुँच सड़कां जिहड़ियां वो चौड़ियां कीतियां जाण जी ठीक कीतियां दुरुस्त कीतियां जाण दूसरा उत्थों जिहड़ियां फ्लाइट्स ने वो वधाईयां जाण एक फ्लाइट चलाती है उसका टाइम बाहरों आए लोगों को सूट नहीं करता जी तीसरा जे अमृतसर तो 23 किलो का बैग जा सकता जी इतों भी मुसाफर वास्ते खास तौर पर जोड़े इंटरैशनल पसेंजर जाते हैं उन्होंने वास्ते टिकट लैन लगे भावें 10 रुपये वध ला लो 100 रुपया वध ला लो 1000 रुपया भी वध ला लो तो कोई गल नहीं जी पर कुछ ना कुछ तय करके ये 23 किलो का कर दिता जाना चाहिए नहीं तो हुण जिहड़ी बीबी न्यूजीलैंड तो आई उहदे पुत्र ने उत्थों टिकट बुक कराती कि अगू तू आदमपुर जाके उतनी सीधी दिल्ली आके चढ़न लगी तो उन्हें आखा बीबी तेरा बैग भारा ये तो जा नहीं सकता वो कहनी मेरे को टिकट आ कहीं वो कहनी मेरे को तो पैसे भी नहीं हूँ मैं करा फिर वो मुंडे नूं न्यूजीलैंड फोन किया गया मुंडे ने क्रैडिट कार्ड का नंबर दिता उस क्रैडिट कार्ड के नंबर नाल दाढ़ी तो मुछा लंबियां हो गई बीबी की 2660 रुपये की टिकट सी 4200 रुपया बैग का एक्सट्रा देना पै गया ये जिहड़ियां चीज़ां इन सहूलतों वाल ध्यान देना चाहिए बाकी आ ना दे उत्ते फालतू गल्लां दे उत्ते लड़ाई नहीं पाउणी चाहिए जो विधानसभा च सहमति हो गई है सर्वसम्मति नाल जो भी करना कर देना चाहिए जी चलो वधिया गल है वेला फिलहाल एक ब्रेक का जी ब्रेक तो बाद आप फिर मिलते हैं बने रहना साडे नाल ब्रेक तो बाद एक बार फिर तुहाडा सारयां दा स्वागत है जी प्रोग्राम प्राइम डिस्कशन दे विच पन्नू साहब अगली गल जिहड़ी मैं पुछनी चाहुंदा जी वह बड़ी अजीबो गरीब जी लगती है कहिंदे थाईलैंड की जेल दे विच कोई बंदा कैदी है तो वैसे तो सुन च आउंदा हुंदा वी भारत वाले नहीं मानते साडा नहीं पाकिस्तान वाले कहिंदे साडा नहीं पर उहदे बारे दोवें ही कही जांदे उह कहिंदे साडा उह कहिंदे साडा ये रौला है की है जी असल च की चक्कर है वो खबर मैं पढ़ी है उहदा नाम बंदे दा सैयद मुदस्सर हुसैन है जी वो आपने बोलदा वैसे उहने सरकार नूं उत्थों वाले नूं लिख के दिता कि मैं पाकिस्तानी हाँ अच्छा जी असल गल ये है कि वह पाकिस्तानी नहीं कल नूं दाऊद इब्राहिम किसी थां ते दुनिया च फड़िया जाए हुण तां पाकिस्तान की सरकार कहिंदी साडे कोल नहीं जी फिर कहणगे साडा नागरिक आ तो कोई मान लेगा कि उन्हें नागरिक तुहानूं याद है अबू सलेन ते मोनिका बेदी जी वो दोवें पुर्तगाल च फड़े गए सी जी उन्होंने उत्थे केस लड़िया कि सानूं भारत नाल भेजा जाए दोवां दे कोल जिहड़े पासपोर्ट फड़े गए उह पाकिस्तानी जी इदां कई होर थावां ते बंदे फड़े गए ने
ਜਿਨ੍ਹਾਂ ਦੇ ਕੋਲ ਪਾਕਿਸਤਾਨੀ ਪਾਸਪੋਰਟ ਸਨ ਜਾਂ ਪਾਕਿਸਤਾਨੀ ਟਰੈਵਲ ਡਾਕੂਮੈਂਟ ਸਨ ਜੀ, ਉਹਨਾਂ ਦੇ ਨਾਲ ਗਏ ਸਨ। ਹੁਣ ਅਬੂ ਸਲੇਮ ਦੇ ਕੋਲ ਉਹਦੇ ਪਾਕਿਸਤਾਨ ਦੇ ਕਾਗਜ਼ ਫੜੇ ਜਾਣਾ ਦੱਸਦਾ ਕਿ ਦੁਨੀਆ ਦਾ ਐਡਾ ਵੱਡਾ ਡਾਨ ਜਿਹੜਾ ਦਾਊਦ ਇਬਰਾਹਿਮ ਆ, ਉਹਦੇ ਸਾਥੀਆਂ ਨੂੰ ਵੀ ਪਾਕਿਸਤਾਨ ਇਹੋ ਜਿਹੇ ਪਾਸਪੋਰਟ ਦੇ ਦਿੰਦਾ। ਪਿਛਲੇ ਸਮੇਂ 'ਚ 3-4 ਬੰਦੇ ਸਾਊਦੀ ਅਰਬ ਵਾਲਿਆਂ ਨੇ, ਡੁਬਈ ਵਾਲਿਆਂ ਨੇ ਉੱਥੋਂ ਫੜ ਫੜ ਕੇ ਭਾਰਤ ਦੀ ਸਰਕਾਰ ਨੂੰ ਸੌਂਪੇ ਆ ਅਤੇ ਅੱਡ ਅੱਡ ਜੇਲ੍ਹਾਂ 'ਚ ਬੈਠੇ ਆ ਜੀ। ਕਿਸੇ ਨੂੰ ਸਜ਼ਾ ਹੋ ਗਈ ਅਤੇ ਕਿਸੇ ਨੂੰ ਨਹੀਂ ਹੋਈ ਜੀ। ਅਬੂ ਸਲੇਮ ਅਤੇ ਮੋਨਿਕਾ ਬੇਦੀ ਦਾ ਕੇਸ ਵੱਖਰਾ ਕਿ ਇਹਨਾਂ ਨੂੰ ਫੜ ਕੇ ਲਿਆਂਦਾ ਪੁਰਤਗਾਲ 'ਚੋਂ ਅਤੇ ਉੱਥੋਂ ਦੀ ਸਰਕਾਰ ਇਹ ਕਹਿੰਦੀ ਹੈ ਕਿ ਸਾਡੇ ਕਾਨੂੰਨ ਦੇ ਮੁਤਾਬਕ ਕਿਸੇ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ ਜਾ ਸਕਦੀ, ਅਤੇ ਜਿਹੜਾ ਸਾਡੇ ਤੋਂ ਸਮਝੌਤੇ ਦੇ ਵਿੱਚ ਕਿਸੇ ਕੈਦੀ ਨੂੰ ਲਿਜਾਵੇ ਹੋਰ ਜਿੰਨੀ ਮਰਜ਼ੀ ਸਜ਼ਾ ਦੇਵੇ ਮੌਤ ਦੀ ਸਜ਼ਾ ਨਹੀਂ ਦੇ ਸਕਦਾ। ਅਬੂ ਸਲੇਮ ਇਸ ਕਰਕੇ ਬਚਿਆ ਪਿਆ ਜੀ। ਪਰ ਜਿਹੜੇ ਸਾਊਦੀ ਅਰਬ ਤੋਂ ਅਤੇ ਡੁਬਈ ਤੋਂ ਲਿਆਉਂਦੇ ਆ ਉੱਥੇ ਤਾਂ ਮੌਤ ਦੀ ਸਜ਼ਾ ਹੈਗੀ ਆ, ਅਤੇ ਉਹਨਾਂ 'ਤੇ ਇਹ ਸ਼ਰਤ ਭਾਰਤ ਉੱਤੇ ਲਾਈ ਨਹੀਂ ਜੀ। ਉਹਨਾਂ 'ਤੇ ਜਦੋਂ ਮਰਜ਼ੀ ਪੁੱਠਾ ਟੰਗਿਆ ਜਾ ਸਕਦਾ, ਸਰਕਾਰ ਕਰ ਸਕਦੀ ਆ। ਹੁਣ ਇਹ ਜਿਹੜਾ ਸੈਯਦ ਮੁਦੱਸਰ ਹੁਸੈਨ ਉੱਥੇ ਫਸਿਆ ਪਿਆ, ਇਹਦਾ ਕੇਸ ਵੀ ਉਹਨਾਂ ਵਰਗਾ ਜੀ। ਇਹ ਬੰਦਾ ਬਹੁਤ ਵੱਡਾ ਡਾਨ ਹੈ। ਅੱਛਾ ਜੀ। ਪਰ ਉਹਨਾਂ 'ਚੋਂ ਜਿਹੜੇ ਲੁਕਵੇਂ ਤੌਰ 'ਤੇ ਕੰਮ ਕਰਦੇ ਆ, ਖੁੱਲ੍ਹ ਕੇ ਇਹਨੇ ਕੰਮ ਨਹੀਂ ਕੀਤਾ। ਮੁੰਬਈ 'ਚ ਇਹਦੇ ਨਾਂ 'ਤੇ 10-12 ਕੇਸ ਚੱਲਦੇ ਪਏ ਨੇ, ਕਤਲ ਦੇ ਵੀ, ਡਾਕੇ ਦੇ ਵੀ, ਲੁੱਟ ਖੋਹ ਦੇ ਵੀ, ਹਰ ਕਿਸਮ ਦੇ ਜੀ। ਇਹ ਦਾਊਦ ਇਬਰਾਹਿਮ ਦਾ ਸਾਥੀ ਆ, ਇੱਥੇ ਕੰਮ ਕਰਦਾ ਰਿਹਾ ਉਹਦੇ ਜਾਣ ਤੋਂ। ਉਹ ਤਾਂ 1993 'ਚ ਭੱਜ ਗਿਆ ਸੀ ਪਾਕਿਸਤਾਨ ਨੂੰ। ਉਹਦੇ ਜਾਣ ਤੋਂ ਬਾਅਦ ਇਹ ਕੰਮ ਕਰਦਾ ਰਿਹਾ, ਜਦੋਂ ਪਤਾ ਲੱਗਾ ਕਿ ਹੁਣ ਪੁਲਿਸ ਦੇ ਮਗਰ ਲੱਗ ਗਈ ਆ ਅਤੇ ਇਹਨੂੰ ਦਾਊਦ ਦੇ ਬੰਦੇ ਖਸਕਾ ਕੇ ਕਰਾਚੀ ਲੈ ਗਏ। ਉਦੋਂ ਬਾਅਦ ਇਹ ਕਰਾਚੀ 'ਚ ਬੈਠਾ ਉਹਦੇ ਕੰਮ ਅੱਡ ਅੱਡ ਦੇਸ਼ਾਂ 'ਚ ਜਾ ਕੇ ਕਰਦਾ ਰਿਹਾ। ਇੱਥੋਂ ਤੱਕ ਵੀ ਦੱਸਿਆ ਗਿਆ ਕਿ ਦਾਊਦ ਦੇ ਪਰਿਵਾਰ ਦਾ ਇੱਕ ਵਿਆਹ ਪਾਕਿਸਤਾਨ ਦੇ ਬਜਾਏ ਡੁਬਈ 'ਚ ਜਾ ਕੇ ਹੋਇਆ ਸੀ ਜੀ, ਅਤੇ ਉਸ ਵਿਆਹ ਦੇ ਵਿੱਚ ਵੀ ਇਹ ਸ਼ਾਮਿਲ ਸੀ। ਹੁਣ ਜਦੋਂ ਫੜਿਆ ਗਿਆ ਥਾਈਲੈਂਡ 'ਚ ਜਾ ਕੇ, ਇਹਦੇ ਕੋਲ ਪਾਸਪੋਰਟ ਤਾਂ ਬਿਨਾਂ ਸ਼ੱਕ ਪਾਕਿਸਤਾਨ ਦਾ ਜੀ। ਦੋਵੇਂ ਦੇਸ਼ ਲੜਦੇ ਇਸ ਕਰਕੇ ਆ ਕਿ ਭਾਰਤ ਵਾਲੇ ਕਹਿੰਦੇ ਆ ਜੀ ਸਾਡਾ ਨਾਗਰਿਕ ਆ, ਸਾਡਾ ਅਪਰਾਧੀ ਆ, ਬੜੇ ਸਾਲਾਂ ਤੋਂ ਕਾਬੂ ਨਹੀਂ ਆ ਰਿਹਾ। ਅਸੀਂ ਇੰਨੇ ਸਾਲਾਂ ਤੋਂ ਇੰਟਰਪੋਲ ਨੂੰ, ਜਿਹੜੀ ਦੁਨੀਆ ਦੀ ਸਾਂਝੀ ਪੁਲਿਸ ਹੈ ਜੀ, ਉਹਨੂੰ ਲਿਖ ਕੇ ਦਿੱਤਾ ਹੋਇਆ ਕਿ ਬੰਦਾ ਸਾਡਾ ਦੁਨੀਆ 'ਚ ਕਿਤੇ ਵੀ ਮਿਲ ਜਾਵੇ ਅਤੇ ਇਹਨੂੰ ਫੜ ਲਓ ਅਤੇ ਸਾਨੂੰ ਸੌਂਪ ਦਿਓ। ਉੱਥੇ ਸੈਯਦ ਮੁਦੱਸਰ ਹੁਸੈਨ ਨੇ ਨਾਂ ਗਲਤ ਦੱਸਿਆ, ਇਹਦਾ ਅਸਲੀ ਨਾਂ ਆਇਆ, ਆਹ ਉਹਦੇ ਫਿੰਗਰ ਪ੍ਰਿੰਟਸ ਨੇ, ਸਾਰਾ ਕੁਝ ਅਸੀਂ ਇੰਟਰਪੋਲ ਨੂੰ ਦਿੱਤਾ ਹੋਇਆ, ਅਤੇ ਆਹ ਪਾਸਪੋਰਟ ਹੈ ਜਿਹਦੇ ਉੱਤੇ ਉਦੋਂ ਗਿਆ ਸੀ। ਅੱਛਾ ਜੀ। ਅਤੇ ਉਹਨੂੰ ਸੌਂਪ ਦਿਓ ਸਾਨੂੰ। ਪਾਕਿਸਤਾਨ ਦੀ ਪੁਲਿਸ ਨੇ ਅਤੇ ਪਾਕਿਸਤਾਨ ਦੀ ਖੁਫੀਆ ਏਜੰਸੀਆਂ ਨੇ ਡਾਕੂਮੈਂਟ ਸਾਰੇ ਤਿਆਰ ਕਰਕੇ ਆਪਣੀ ਅੰਬੈਸੀ ਦੇ ਰਾਹੀਂ ਜਾ ਕੇ ਉੱਥੇ ਪੇਸ਼ ਕਰ ਦਿੱਤੇ, ਔਰ ਇੱਥੋਂ ਤੱਕ ਬਣਾ ਤਾ ਕਿ ਇਹਦੇ ਨਾਂ 'ਤੇ ਫਲਾਣੇ ਥਾਂ 'ਤੇ ਮਕਾਨ ਹੈ, ਆਹ ਉਹਦਾ ਮਕਾਨ ਨੰਬਰ ਆ, ਆਹ ਉਹਦਾ ਟੈਲੀਫੋਨ ਨੰਬਰ ਆ, ਆਹ ਉਹਦਾ ਬੀਵੀ ਦਾ ਨਾਂ, ਆਹ ਬੀਵੀ ਦੂਜੀ ਦਾ ਨਾਂ, ਆਹ ਤੀਜੀ ਦਾ ਨਾਂ, ਆਹ ਮੁੰਡੇ ਦਾ ਨਾਂ, ਕੁੜੀ ਦਾ ਨਾਂ, ਸਭ ਬਣਾ ਕੇ ਪੇਸ਼ ਕਰ ਦਿੱਤੇ ਆ। ਪਾਸਪੋਰਟ ਵੀ ਪੇਸ਼ ਕਰ ਦਿੱਤਾ ਕਿ ਇਹ ਬੰਦਾ ਸਾਡਾ, ਕਿਸੇ ਥਰਡ ਪਾਰਟੀ ਨੂੰ, ਕਿਸੇ ਦੂਸਰੇ ਦੇਸ਼ ਨੂੰ ਸੌਂਪਿਆ ਨਹੀਂ ਜਾਣਾ ਚਾਹੀਦਾ, ਇਹ ਸਾਡੇ ਕੋਲ ਵਾਪਸ ਆਉਣਾ ਚਾਹੀਦਾ। ਕਾਰਨ ਕੀ ਹੈ? ਉਸ ਬੰਦੇ ਨੂੰ ਪਾਕਿਸਤਾਨ ਦੀ ਸਰਕਾਰ ਲਿਜਾਣਾ ਇਸ ਕਰਕੇ ਚਾਹੁੰਦੀ ਹੈ ਜੀ ਕਿ ਜੇ ਇਹ ਭਾਰਤ ਵਾਲਿਆਂ ਦੇ ਹੱਥ ਆ ਗਿਆ। ਉਹ ਡੇਵਿਡ ਕੋਲਮੈਨ ਹੈਡਲੀ ਨੇ ਜਿਸ ਤਰ੍ਹਾਂ ਅਮਰੀਕਾ ਵਾਲਿਆਂ ਦੇ ਕੋਲ ਦੋ ਚਪੇੜਾਂ ਨਹੀਂ ਖਾਧੀਆਂ ਅਤੇ ਸਭ ਕੁਝ ਦੱਸਤਾ ਕਿ ISI ਮੇਰੇ ਤੋਂ ਕੀ ਕੁਝ ਕਰਾਉਂਦੀ ਰਹੀ ਹੈ ਜੀ, ਜਿਹੜਾ ਇੱਥੋਂ ਦਾ ਮੁੰਡਾ ਅਜਮਲ ਅਮਰ ਕਸਾਬ ਫੜਿਆ ਗਿਆ ਸੀਗਾ ਮੁੰਬਈ 'ਚ ਜੀ, ਉਹਨੇ ਵੀ ਦੋ ਚਪੇੜਾਂ ਨਹੀਂ ਖਾਧੀਆਂ ਅਤੇ ਉਸ ਵੇਲੇ ਦੱਸਦਾ ਸੀ ਕਿ ਪਾਕਿਸਤਾਨੀ ਪੰਜਾਬ ਦੇ ਪਿੰਡ ਫਰੀਦਕੋਟ ਦਾ ਰਹਿਣ ਵਾਲਾ ਮੈਂ ਜੀ, ਅਤੇ ਬਾਕੀ ਕਹਾਣੀ ਵੀ ਦੱਸਤੀ। ਜਿਹੜਾ ਕੋਈ ਫੜਿਆ ਜਾਂਦਾ ਦੱਸ ਤਾਂ ਦਿੰਦਾ ਹੀ ਹੈ। ਜੇ ਇਹ ਮੁਦੱਸਰ ਹੁਸੈਨ ਜਿਹੜਾ ਫੜਿਆ ਜਾਵੇ, ਸੈਯਦ ਮੁਦੱਸਰ ਹੁਸੈਨ, ਇਹ ਜੇ ਭਾਰਤੀ ਏਜੰਸੀਆਂ ਦੇ ਇੱਕ ਵਾਰੀ ਹੱਥ ਆ ਗਿਆ ਜੀ ਅਤੇ ਇੰਨਾ ਕੁਝ ਸਾਹਮਣੇ ਆ ਜਾਣਾ, ਦਾਊਦ ਤਾਂ ਉੱਥੋਂ ਪਾਕਿਸਤਾਨ ਤੋਂ ਬਾਹਰ ਬਹੁਤ ਘੱਟ ਜਾਂਦਾ, ਔਰ ਮਿਲਟਰੀ ਏਰੀਆ 'ਚ ਰੱਖਿਆ ਜਾਂਦਾ ਕਿ ਕਿਤੇ ਭਾਰਤ ਵਾਲੇ ਚੁੱਕੇ ਨਾ ਲੈ ਜਾਣ, ਬਾਹਰ ਕੱਢਦੇ ਨਹੀਂ ਉੱਥੋਂ। ਦੁਨੀਆ ਭਰ ਦੇ ਵਿੱਚ ਇਹਦੇ ਕੰਮ ਚਲਾਉਣ ਵਾਸਤੇ ਦੋ ਤਿੰਨ ਬੰਦੇ ਮਸ਼ਹੂਰ ਸੀ, ਇੱਕ ਉਹ ਛੋਟਾ ਸ਼ਕੀਲ ਜੀ, ਇੱਕ ਇਹ ਛੋਟਾ ਸ਼ਕੀਲ ਬੜਬੋਲਾ, ਬੋਲਦਾ ਬਹੁਤ ਹੈ, ਟੈਲੀਫੋਨ ਵੀ ਕਰਦਾ, ਕਦੇ ਕਦੇ ਵੀਡੀਓ ਕੈਮਰੇ ਅੱਗੇ ਵੀ ਆ ਜਾਂਦਾ। ਇਹ ਇੰਨਾ ਗੁੱਪ ਚੁੱਪ ਸੀ ਕਿ ਜਦ ਤੱਕ ਥਾਈਲੈਂਡ 'ਚ ਫੜਿਆ ਨਹੀਂ ਗਿਆ ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਬੰਦਾ ਕੌਣ ਹੈ। ਅੱਛਾ ਜੀ। ਅਤੇ ਇੰਨੇ ਗੁਪਤ ਆਪਰੇਸ਼ਨਾਂ ਦੇ ਵਿੱਚ ਇਹਨੂੰ ਪਾਕਿਸਤਾਨ ਦੀਆਂ ਖੁਫੀਆ ਏਜੰਸੀਆਂ ਵਰਤੀਆਂ ਰਹੀਆਂ ਕਿ ਜੇ ਇਹ ਇੱਕ ਵਾਰੀ ਭਾਰਤ ਦੇ ਹੱਥ ਆ ਗਿਆ
ਗੰਢੇ ਦੀਆਂ ਛਿੱਲਾਂ ਲੱਥ ਜਾਣੀਆਂ, ਪਤਾ ਨਹੀਂ ਕਿੰਨੀਆਂ ਕੁ ਲੱਥਣੀਆਂ, ਕਿੱਥੋਂ ਤੱਕ ਜਾਣਾ, ਇਹਦੇ ਤੋਂ ਡਰਦੇ ਉਹ ਇੱਕੋ ਗੱਲ ਦੇ ਉੱਤੇ ਦੁਹਾਈ ਦੇਈ ਜਾਂਦੇ ਆ। ਸਾਰਾ ਡਿਪਲੋਮੈਟਿਕ ਜ਼ੋਰ ਦੁਨੀਆ ਭਰ ਦਾ ਉੱਤੇ ਪੁਆਈ ਜਾਂਦੇ ਆ ਕਿ ਬੰਦਾ ਭਾਰਤ ਦੇ ਹਵਾਲੇ ਨਹੀਂ ਕੀਤਾ ਜਾਣਾ ਚਾਹੀਦਾ, ਅਤੇ ਜਿੰਨਾ ਉਹ ਪਾਉਂਦੇ ਆ ਉਨਾ ਹੀ ਭਾਰਤ ਦੀਆਂ ਏਜੰਸੀਆਂ ਨੂੰ ਇਹ ਗੱਲ ਪੱਕੀ ਹੋਈ ਜਾਂਦੀ ਹੈ ਕਿ ਇਹ ਬੰਦਾ ਸਾਰੇ ਪੁਆੜਿਆਂ ਦੀ ਜੜ੍ਹ ਆ, ਇਹ ਕਿੰਗ ਪੈਨ ਆ, ਜੇ ਕਾਬੂ ਆ ਜਾਵੇ ਤਾਂ ਸਾਡੇ ਕਈ ਕੇਸ ਹੱਲ ਹੋ ਜਾਣੇ ਆ। ਇਸ ਵੇਲੇ ਥਾਈਲੈਂਡ ਦੀ ਜਿਹੜੀ ਸਰਕਾਰ ਆ ਉਹਦੇ ਉੱਤੇ ਸਾਰੇ ਪਾਸਿਆਂ ਤੋਂ ਦਬਾਅ ਪੈ ਰਿਹਾ। ਅੱਗੇ ਅਸੀਂ ਥਾਈਲੈਂਡ 'ਚੋਂ ਤਿੰਨ ਚਾਰ ਬੰਦੇ ਲਿਆਂਦੇ ਆ, ਇੱਕ ਤਾਂ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਕੇਸ ਦਾ ਇਹ ਬੰਦਾ ਜੇਲ੍ਹ ਤੋੜ ਕੇ ਭੱਜਿਆ ਹੋਇਆ ਸੀ, ਉਹ ਵੀ ਉੱਥੋਂ ਲਿਆਂਦਾ ਸੀ। ਜੇ ਥਾਈਲੈਂਡ ਦੀ ਸਰਕਾਰ ਉਸ ਕੇਸ ਦਾ ਬੰਦਾ ਦੇ ਸਕਦੀ ਹੈ ਤਾਂ ਇਹਦੇ ਬਾਰੇ ਵੀ ਕੱਲ੍ਹ ਨੂੰ ਸੋਚ ਸਕਦੀ ਹੈ। ਸਾਡੇ ਪ੍ਰਧਾਨ ਮੰਤਰੀ ਨੇ ਪਿੱਛੇ ਜਿਹੇ ਜਦੋਂ ਤੁਸੀਂ ਚੱਕਰ ਲਾਇਆ ਅਤੇ ਇਹਨਾਂ ਦੀ ਅਤੇ ਥਾਈਲੈਂਡ ਦੇ ਹਾਕਮਾਂ ਦੀ ਗੱਲਬਾਤ ਹੋਈ ਹੈ, ਪਤਾ ਲੱਗਾ ਕਿ ਉਸ ਗੱਲਬਾਤ ਦੇ ਵਿੱਚ ਕੁਝ ਜ਼ਿਕਰ ਇਹਦਾ ਸੀ, ਸੀ ਕਿ ਨਹੀਂ ਪਤਾ ਨਹੀਂ, ਪਰ ਇਹ ਟੁੱਟਵੀਂ ਜੀ ਖਬਰ ਆਈ ਹੈ ਕਿ ਜ਼ਿਕਰ ਉਦੋਂ ਵੀ ਹੋਇਆ ਸੀ। ਹੁਣ ਸਾਰੀ ਲੜਾਈ ਜਿਹੜੀ ਕਾਨੂੰਨ ਦੇ ਪੱਖ ਤੋਂ ਲੜੀ ਜਾ ਰਹੀ ਹੈ ਜੀ, ਭਾਰਤ ਅਤੇ ਪਾਕ ਦੇ ਬਾਰਡਰ 'ਤੇ ਨਹੀਂ, ਥਾਈਲੈਂਡ 'ਚ ਲੜੀ ਜਾ ਰਹੀ ਹੈ। ਇਸ ਕੇਸ ਦੇ ਵਿੱਚ ਫੈਸਲਾ ਹੋਵੇਗਾ ਫਿਰ ਪਤਾ ਲੱਗੇਗਾ ਗੱਲ ਕਦਮ ਜਾਣੀ। ਮੇਰਾ ਖਿਆਲ ਉਹ ਬੰਦੇ ਨੂੰ ਵੀ ਹੱਥ ਉੱਤ ਵਿਖਾ ਲੈਣਾ ਚਾਹੀਦਾ ਜੀ, ਉਮਰ ਵਾਲੀ ਰੇਖਾ ਲੱਗਦੀ ਵੀ ਛੋਟੀ ਹੋਣ ਨੂੰ ਫਿਰਦੀ ਹੈ ਉਹਦੀ। ਵੇਲਾ ਇੱਕ ਬ੍ਰੇਕ ਦਾ ਜੀ, ਬ੍ਰੇਕ ਤੋਂ ਬਾਅਦ ਆਪਾਂ ਫਿਰ ਮਿਲਦੇ ਹਾਂ, ਬਣੇ ਰਹਿਣਾ ਸਾਡੇ ਨਾਲ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਪ੍ਰੋਗਰਾਮ ਪ੍ਰਾਈਮ ਡਿਸਕਸ਼ਨ ਦੇ ਵਿੱਚ। ਪੰਨੂ ਸਾਹਿਬ, ਅਗਲੀ ਗੱਲ ਮੈਂ ਕਰਨੀ ਚਾਹੁੰਦਾ ਕਿ ਸੰਸਾਰ ਭਰ ਦੇ ਵਿੱਚ ਪੱਤਰਕਾਰਾਂ ਦੇ ਕਤਲਾਂ ਬਾਰੇ ਇੱਕ ਰਿਪੋਰਟ ਆਈ ਹੈ, ਭਾਰਤ ਦੇਸ਼ ਮਹਾਨ ਦਾ ਵੀ ਕਹਿੰਦੇ 11ਵਾਂ ਨੰਬਰ ਆ ਉਹਦੇ 'ਚ। ਇਸ ਸਾਲ ਦੀ ਆਪਾਂ ਗੱਲ ਕਰ ਲਈਏ ਕਿ ਨੀਅਰ ਅਬਾਊਟ 17-18 ਕਤਲ ਹੋਏ ਆ, ਇਹ ਸਾਰੇ ਕੁਛ ਨੂੰ ਤੁਸੀਂ ਕਿੱਦਾਂ ਦੇਖਦੇ ਆ? ਵੈਸੇ ਵੀ ਹੁਣ ਕਹਿੰਦੇ ਕਿ ਪੱਤਰਕਾਰਤਾ ਦੇ ਲਿਹਾਜ਼ ਨਾਲ, ਮੀਡੀਆ ਦੇ ਲਿਹਾਜ਼ ਨਾਲ ਜਾਂ ਮੀਡੀਆ ਦੀ ਆਜ਼ਾਦੀ ਦੇ ਲਿਹਾਜ਼ ਨਾਲ ਭਾਰਤ ਦਾ ਨੰਬਰ ਪਿੱਛੇ ਖਿਸਕਦਾ ਜਾ ਰਿਹਾ? ਦੇਖੋ, ਜਿਹੜੇ ਪੱਤਰਕਾਰਾਂ ਦੇ ਕਤਲ ਹੋਏ ਉਹਨਾਂ ਦੇ ਵਿੱਚ ਟੀ ਵੀ ਵਾਲੇ ਵੀ ਨੇ ਜੀ, ਸੋਸ਼ਲ ਮੀਡੀਆ ਵਾਲੇ ਵੀ ਨੇ ਜੀ, ਪ੍ਰਿੰਟ ਮੀਡੀਆ ਵਾਲੇ ਵੀ ਨੇ, ਸਾਰੇ ਕਿਸਮਾਂ ਦੇ। ਉਹ ਵੀ ਨੇ ਜਿਹੜੇ ਫੀਲਡ ਦੀ ਪੱਤਰਕਾਰੀ ਕਰਦੇ ਜੀ, ਉਹ ਵੀ ਨੇ ਜਿਹੜੇ ਸੰਪਾਦਕ ਨੇ, ਉਹ ਵੀ ਨੇ ਜਿਹੜੇ ਨਿਊਜ਼ ਪੇਪਰ ਦੇ ਜਾਂ ਟੀ ਵੀ ਦੇ ਦਫ਼ਤਰ ਵਿੱਚ ਕੰਮ ਕਰਦੇ ਜੀ, ਆਦਮੀ ਵੀ ਨੇ, ਔਰਤਾਂ ਵੀ ਨੇ। ਇਹਨਾਂ 'ਚ ਸਭ ਤੋਂ ਵੱਧ ਕਤਲ ਜਿਹੜੇ ਆ ਉਹ ਸੀਰੀਆ 'ਚ ਹੋਇਆ। ਅੱਛਾ, ਸੀਰੀਆ, ਇਰਾਕ, ਅਫਗਾਨਿਸਤਾਨ, ਉੱਥੇ ਤਾਂ ਅੱਗ ਵਰਦੀ ਪਈ ਆ। ਜਿਹੜਾ ਵੀ ਜਾਵੇ ਪਹਿਲਾਂ ਇਹ ਸੋਚ ਕੇ ਜਾਣਾ ਚਾਹੀਦਾ ਕਿ ਪਤਾ ਨਹੀਂ ਕਿੱਥੇ ਕੀ ਵਾਪਰ ਜਾਣਾ ਜੀ। ਇਸੇ ਤਰ੍ਹਾਂ ਇਰਾਕ, ਅਫਗਾਨਿਸਤਾਨ, ਇਹਨਾਂ ਦੇਸ਼ਾਂ ਦੇ ਨਾਂ ਆਉਂਦੇ ਨੇ ਜੀ। ਭਾਰਤ ਦਾ ਨੰਬਰ 11ਵਾਂ ਜੀ, ਸਾਡੇ ਗੁਆਂਢੀ ਪਾਕਿਸਤਾਨ ਦਾ ਨੰਬਰ 5ਵਾਂ। ਅੱਛਾ ਜੀ, ਗਿਣਤੀ ਦੇ ਪੱਖੋਂ 5ਵਾਂ। ਉੱਥੇ 30 ਕਤਲ ਹੋਏ ਆ, ਭਾਰਤ ਵਿੱਚ 18 ਹੋਏ ਆ। ਜੇ ਆਬਾਦੀ ਦਾ ਪੱਖ ਵੇਖੀਏ ਜੀ, ਤਾਂ 6 ਪਾਕਿਸਤਾਨਾਂ ਜਿੱਡਾ ਇੱਕ ਭਾਰਤ ਆ ਜੀ, ਉਹਦੇ 30 ਦੇ ਮੁਕਾਬਲੇ ਸਾਡੇ ਭਾਰਤ ਵਿੱਚ ਤਾਂ ਫਿਰ ਘੱਟੋ ਘੱਟ 100 ਤੋਂ ਵੱਧ ਹੋਣੇ ਚਾਹੀਦੇ ਸੀ ਜੀ। ਇਸ ਪੱਖੋਂ ਅਸੀਂ ਗਿਣੀਏ ਜੇ ਆਬਾਦੀ ਦੇ ਪੱਖ ਤੋਂ, ਤਾਂ ਸਾਡੀ ਅਜੇ ਓਨੀ ਮਾੜੀ ਹਾਲਤ ਨਹੀਂ ਜਿੰਨੀ ਬਾਕੀਆਂ 'ਚ। ਪਰ ਫਿਰ ਵੀ ਅਸੀਂ ਇਹ ਨਾ ਵੇਖੀਏ ਕਿ 18 ਨੇ ਜੀ, ਜਾਂ ਇਹ ਨਾ ਆਖੀਏ ਕਿ ਸਿਰਫ 18 ਹੀ ਨੇ। ਅਸੀਂ ਇਹ ਵੇਖੀਏ ਕਿ ਇੱਕ ਪੱਤਰਕਾਰ ਦਾ ਵੀ ਕਤਲ ਹੁੰਦਾ ਅਤੇ ਕਿਉਂ ਹੁੰਦਾ ਜੀ। ਪਿਛਲੇ ਸਮੇਂ 'ਚ ਪੱਤਰਕਾਰਾਂ ਦੇ ਉੱਤੇ ਸਾੜ ਸਤੀ ਸਾਡੇ ਦੇਸ਼ 'ਚ ਵੀ ਆਈ ਹੈ। ਆ ਪਿਛਲੀ ਸਮਾਜਵਾਦੀ ਸਰਕਾਰ ਦੇ ਹੁੰਦਿਆਂ, ਹੁਣ ਭਾਵੇਂ 2 ਸਾਲ ਹੋ ਗਏ ਆ, ਉਹ ਇਸ ਲਿਸਟ ਵਿੱਚ 18 'ਚ ਨਹੀਂ ਗਾ ਜੀ। ਜਿਸ ਤਰ੍ਹਾਂ ਯੂਪੀ ਦੇ ਇੱਕ ਮੰਤਰੀ ਨੇ ਲੋਕਾਂ ਦੀਆਂ ਅੱਖਾਂ ਸਾਹਮਣੇ ਇੱਕ ਪੱਤਰਕਾਰ ਨੂੰ ਆਖਿਆ ਸੀ ਤੇਲ ਪਾ ਕੇ ਸਾੜ ਦਿਓ ਇਹਨੂੰ, ਅਤੇ ਸਾੜ ਦਿੱਤਾ ਗਿਆ ਸੀ ਜੀ। ਇੱਦਾਂ ਦੀਆਂ ਘਟਨਾਵਾਂ ਵੀ ਵਾਪਰੀਆਂ ਨੇ। ਅਬ 3-4 ਮਹੀਨੇ ਪਹਿਲਾਂ 2 ਪੱਤਰਕਾਰ ਇੱਕੋ ਦਿਨ ਬਿਹਾਰ ਦੇ ਵਿੱਚ ਅਤੇ ਇੱਕ ਉਸੇ ਦਿਨ ਮੱਧ ਪ੍ਰਦੇਸ਼ 'ਚ ਮਾਰਿਆ ਗਿਆ ਜੀ। ਸਾਨੂੰ ਉਹਦਾ ਦੁੱਖ ਹੈ, ਪਰ ਜਦੋਂ ਅਸੀਂ ਪੱਤਰਕਾਰਾਂ ਦਾ ਦੁੱਖ ਗਿਣਦੇ ਹਾਂ ਤਾਂ ਸਿਰਫ ਇੱਥੋਂ ਵਾਲਿਆਂ ਦਾ ਜਾਂ ਜਾਣ ਪਛਾਣ ਵਾਲਿਆਂ ਦਾ ਜਾਂ ਆਪਣੇ ਦੇਸ਼ ਵਾਲਿਆਂ ਦਾ ਨਹੀਂ ਗਿਣ ਸਕਦੇ ਜੀ, ਦੁਨੀਆ ਭਰ ਦਾ ਗਿਣਦੇ ਹਾਂ। ਮੈਨੂੰ ਤਾਂ 20 ਸਾਲ ਪਹਿਲਾਂ ਦੀ ਉਹ ਗੱਲ ਯਾਦ ਹੈ ਜਦੋਂ ਅਮਰੀਕੀ ਪੱਤਰਕਾਰ ਡੈਨੀਅਲ ਪਰਲ ਨੂੰ ਅਫਗਾਨਿਸਤਾਨ 'ਚ ਮਾਰਿਆ ਗਿਆ ਤਾਲਿਬਾਨ ਨੇ ਜੀ। ਉਦੋਂ ਅਜੇ ਸੋਸ਼ਲ ਮੀਡੀਆ 'ਤੇ ਇਹ ਚੀਜ਼ਾਂ ਨਹੀਂ ਸੀ ਆਉਂਦੀਆਂ, ਪਰ ਉਹਦੀ ਜਿਹੜੀ ਵੀਡੀਓ ਆਈ ਸੀ, ਜਿੰਨਾ ਵੇਖ ਲਈ, ਕਈ ਕਈ ਰਾਤਾਂ ਨਹੀਂ ਸੌਂ ਸਕੇ। ਉਹਨੂੰ ਜਿਵੇਂ ਹੱਥ ਪੈਰ ਉਹਦੇ ਬੱਧੇ ਹੋਏ ਆ ਅਤੇ ਵਾਲਾਂ 'ਤੇ ਧੂ ਕੇ ਲਿਆਂਦਾ ਜਾਂਦਾ ਜੀ, ਅਤੇ ਫਿਰ ਕੋਹ ਕੋਹ ਕੇ ਮਾਰਿਆ ਜਾਂਦਾ ਜਿਵੇਂ ਕਿਸੇ ਨੂੰ ਹਲਾਲ ਕਰਨਾ ਹੁੰਦਾ। ਇਹਦੇ ਬਾਵਜੂਦ ਅਸੀਂ ਪੱਤਰਕਾਰ ਭਾਈਚਾਰੇ ਤੋਂ ਆਸ ਰੱਖਦੇ ਹਾਂ ਕਿ ਘੱਟ ਹੀ ਔਖੀ ਆ ਜੀ, ਪਰ ਜਿੱਦਾਂ ਫੌਜੀ ਮੋਰਚਾ ਨਹੀਂ ਛੱਡਦਾ,
ਇਹ ਮੋਰਚਾ ਛੱਡਿਆ ਨਹੀਂ ਜਾ ਸਕਦਾ ਜੀ। ਅਸੀਂ ਪੱਤਰਕਾਰੀ ਖੇਤਰ 'ਚ ਆਏ ਹਾਂ ਅਤੇ ਸਾਨੂੰ ਕਿਸੇ ਨੇ ਸਜ਼ਾ ਦੇ ਕੇ ਨਹੀਂ ਇੱਥੇ ਭੇਜਿਆ, ਆਪਣੀ ਮਰਜ਼ੀ ਨਾਲ ਆਇਆ ਜੀ। ਅਤੇ ਜੇ ਮਰਜ਼ੀ ਨਾਲ ਇਹ ਰਾਹ ਚੁਣਿਆ ਅਤੇ ਉਖਲੇ 'ਚ ਸਿਰ ਦੇ ਤਾ, ਫਿਰ ਮੋੜੇ ਨਿਗਣੇ ਦੇ, ਫਿਰ ਤਾਂ ਜੋ ਖਤਰੇ ਆ ਉਹ ਇਹਦੇ ਨਾਲ ਭੁਗਤਣੇ ਪੈਣਗੇ। ਕਦੇ ਕਦੇ ਬੱਲੇ ਬੱਲੇ ਵੀ ਹੁੰਦੀ ਹੈ ਜੀ, ਬਹਿਜਾ ਬਹਿਜਾ ਵੀ ਹੁੰਦੀ ਹੈ। ਅਤੇ ਜੇ ਫੁੱਲ ਤਾਂ ਕੁਝ ਨਾ ਕੁਝ ਕੰਡੇ ਵੀ ਚੁਭਣੇ ਆ, ਸਾਨੂੰ ਇਹਦੇ ਲਈ ਮਾਨਸਿਕ ਤੌਰ 'ਤੇ ਤਿਆਰ ਰਹਿਣਾ ਚਾਹੀਦਾ ਜੀ। ਅਤੇ ਪਨੂੰ ਸਾਹਿਬ, ਆਖਰੀ ਸਵਾਲ ਮੈਂ ਕਰਨਾ ਚਾਹੁੰਦਾ। ਪਿਛਲੇ ਦਿਨ ਬੜੀ ਚਰਚਾ 'ਚ ਰਿਹਾ ਉਹ ਮੁੱਦਾ ਕਿ ਪੰਜਾਬ ਦੇ ਵਿੱਚ ਵੀ ਹਰਿਆਣੇ ਦੀਆਂ ਖਾਪ ਪੰਚਾਇਤਾਂ ਵਾਲੇ ਫੈਸਲੇ ਹੋਣ ਲੱਗ ਗਏ। ਇੱਕ ਪਿੰਡ 'ਚ ਕੁੜੀ ਮੁੰਡੇ ਨੇ ਲਵ ਮੈਰਿਜ ਕਰਾ ਲਈ, ਫੈਸਲਾ ਹੋ ਗਿਆ ਜੀ ਇਹ ਬਾਈਕਾਟ ਕਰ ਦਿਓ, ਫਿਰ ਉਹ ਫੈਸਲਾ ਵਾਪਸ ਲੈ ਲਿਆ ਗਿਆ। ਇਹਦੇ ਬਾਰੇ ਤੁਸੀਂ ਕੀ ਕਹੋਗੇ? ਦੇਖੋ, ਮੈਂ ਇਸ ਗੱਲ 'ਤੇ ਤਾਂ ਖਿਲਾਫ਼ ਹਾਂ ਕਿ ਪੰਚਾਇਤ ਨੇ ਜਾਂ ਬਾਕੀ ਸਾਰਿਆਂ ਨੇ ਜਿਸ ਤਰ੍ਹਾਂ ਮਤਾ ਕੀਤਾ ਜੀ ਕਿ ਇਹਨਾਂ ਨੂੰ ਕੋਈ ਸਰਕਾਰੀ ਸਹੂਲਤ ਨਹੀਂ ਦਿੱਤੀ ਜਾਵੇਗੀ, ਸਮਾਜੀ ਬਾਈਕਾਟ ਕੀਤਾ ਜਾਵੇਗਾ, ਇਹਨਾਂ ਨੂੰ ਕੋਈ ਦੁਕਾਨਦਾਰ ਸੌਦਾ ਤੱਕ ਨਹੀਂ ਦੇਵੇਗਾ, ਜੇ ਕੋਈ ਇਹਨਾਂ ਨਾਲ ਬੋਲਚਾਲ ਰੱਖੇਗਾ ਤਾਂ ਉਹਦਾ ਵੀ ਬਾਈਕਾਟ ਕਰ ਦਿੱਤਾ ਜਾਵੇਗਾ। ਇਹ ਸਾਰਾ ਕੁਝ ਗਲਤ ਸੀ। ਅਤੇ ਜਦੋਂ ਉਹਨਾਂ ਨੂੰ ਜਾ ਕੇ ਸਮਝਾਇਆ ਗਿਆ ਤਾਂ ਉਹਨਾਂ ਨੇ ਫੈਸਲਾ ਵਾਪਸ ਲੈ ਲਿਆ ਜੀ, ਅਤੇ ਚੰਗਾ ਕੀਤਾ, ਕਾਨੂੰਨੀ ਪੱਖ ਤੋਂ ਠੀਕ ਆ। ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਅੱਜ ਕੱਲ੍ਹ ਲਵ ਮੈਰਿਜ ਦੇ ਨਾਂ ਦੇ ਉੱਤੇ ਜਦੋਂ ਸਾਨੂੰ ਪਤਾ ਵੀ ਕੁੜੱਤਣਾਂ ਆਉਂਦੀਆਂ ਜੀ, ਕਈਆਂ ਥਾਵਾਂ 'ਤੇ ਕਤਲਾਂ ਤੱਕ ਦੀਆਂ ਨੌਬਤਾਂ ਆ ਚੁੱਕੀਆਂ ਨੇ, ਫਿਰ ਮੁੰਡੇ ਕੁੜੀਆਂ ਨੂੰ ਥੋੜ੍ਹੀ ਬਹੁਤ ਇਸ ਗੱਲ ਦੀ ਅੱਖ ਦੀ ਸ਼ਰਮ ਚਾਹੀਦੀ ਹੈ। ਇਹ ਨਹੀਂ ਮੈਂ ਕਹਿੰਦਾ ਕਿ ਲਵ ਕਰਨਾ ਛੱਡ ਦੇਣ ਜੀ, ਉਹ ਤਾਂ ਹੀਰ ਰਾਂਝੇ ਦੇ ਵੇਲੇ ਵੀ ਸੀ ਜੀ, ਉਹਦੇ ਤੋਂ ਪਹਿਲਾਂ ਦੁਰਬਾਸ਼ਾ ਰਿਸ਼ੀ ਦੇ ਵੇਲੇ ਤੋਂ ਵੀ ਹੁੰਦਾ ਆ, ਉਹ ਹੋਣਾ। ਥੋੜ੍ਹੀ ਸ਼ਰਮ ਦੀ ਗੱਲ ਜਦੋਂ ਮੈਂ ਕਰਦਾ ਉਹ ਇਹ ਕਿ ਜਦੋਂ ਕਰ ਹੀ ਲਿਆ ਤਾਂ ਫਿਰ ਉਸ ਪਰਿਵਾਰ ਨੂੰ ਠੇਠ ਨਹੀਂ ਕਰਨਾ ਚਾਹੀਦਾ ਜੀ, ਕੁਝ ਹੱਦਾਂ ਵੀ ਚਾਹੀਦੀਆਂ। ਹਾਈਕੋਰਟ 'ਚ ਕੇਸ ਚਲਾ ਗਿਆ ਮੁੰਡੇ ਕੁੜੀ ਨੇ ਜਾ ਕੇ, ਤਾਂ ਸਾਡੀ ਜਾਨ ਨੂੰ ਖਤਰਾ, ਇਹਦੇ ਵੀ ਮਾਪਿਆਂ ਤੋਂ ਖਤਰਾ, ਮੇਰੇ ਵੀ ਖਤਰਾ ਕਿਉਂਕਿ ਅਸੀਂ ਲਵ ਮੈਰਿਜ ਕਰਾਈ ਹੈ। ਨੋਟਿਸ ਜਾਰੀ ਕਰ ਦਿੱਤੀ ਹਾਈਕੋਰਟ ਨੇ। ਅਗਲੀ ਤਰੀਕ 'ਤੇ ਇੱਕ ਉੱਥੇ ਬੀਬੀ ਜਾ ਕੇ ਪੇਸ਼ ਹੋ ਗਈ ਤਿੰਨ ਬੱਚੇ ਨਾਲ ਲੈ ਕੇ, ਕਹਿੰਦੀ ਜਿਹਨੇ ਤਾਂ ਲਵ ਮੈਰਿਜ ਕਰਾਈ ਹੈ ਅਤੇ ਆਹ ਤਿੰਨ ਜਵਾਕ ਇਹਦੇ ਕੌਣ ਪਾੜੂਗਾ, ਇਹ ਮੇਰਾ ਪਤੀ ਆ, ਮੈਨੂੰ ਤਲਾਕ ਦੇ ਦਿੱਤਾ ਸੀ ਜੀ। ਦੂਸਰੇ ਪਾਸੇ ਉਸ ਬੀਬੀ ਦੇ ਪੇਕੇ ਸਹੁਰੇ ਆ ਗਏ ਕਿ ਮੁੰਡਾ ਵਿਦੇਸ਼ ਗਿਆ, ਇਹ ਇੱਥੇ ਇੱਕ ਹੋਰ ਨਾ ਕਰ ਬੈਠੀ ਆ, ਇਹਨੇ ਪਹਿਲੇ ਤੋਂ ਤਲਾਕ ਲੈ ਲਿਆ ਸੀ। ਇੱਦਾਂ ਦੇ ਕੰਮ ਵੀ ਜਿਹੜੇ ਹੁੰਦੇ ਪਏ, ਇਹ ਗਲਤ ਆ ਜੀ। ਇੱਕ ਹੋਰ ਕੇਸ ਇੱਥੇ ਜਲੰਧਰ ਦਾ ਹੀ ਸੀ, ਦੋਵਾਂ ਘਰਾਂ ਦਾ ਆਪਸ ਵਿੱਚ ਟਕਰਾਅ ਸੀਗਾ ਜੀ। ਇੱਕ ਘਰ ਵਾਲਿਆਂ ਨੇ ਜਾਣ ਬੁੱਝ ਕੇ ਮੁੰਡੇ ਨੂੰ ਦੂਸਰਿਆਂ ਦੀ ਕੁੜੀ ਦੇ ਪਿੱਛੇ ਲਾਇਆ, ਚੱਕਰ 'ਚ ਲਾ ਲਿਆ, ਚਲੋ ਮੁੰਡੇ ਕੁੜੀ ਦੀ ਅੱਖ ਰਲ ਕੇ ਉਹਨਾਂ ਵਿਆਹ ਕਰਾ ਲਿਆ ਜੀ। ਉਹ ਮੁੰਡਾ ਉਸ ਪਰਿਵਾਰ ਦਾ ਦੋਹਤਾ ਸੀ ਜਿਨ੍ਹਾਂ ਦੀ ਕੁੜੀ ਸੀ, ਆਮੋ ਸਾਹਮਣਾ ਦਰਵਾਜ਼ਾ ਸੀ ਜੀ। ਉਹਨੂੰ ਆਖਿਆ ਹੁਣ ਤੂੰ ਆਪਣੇ ਪਿੰਡ ਨਹੀਂ, ਤੂੰ ਸਾਡੇ ਘਰ ਰਹਿ, ਤਾਂ ਕਿ ਉਹਨਾਂ ਨੂੰ ਚੜਾਇਆ ਜਾਵੇ। ਅੱਛਾ ਜੀ। ਉਹਨਾਂ ਵਿਚਾਰਿਆਂ ਦੀ ਹਵੇਲੀ ਪਿਛਲੇ ਪਾਸੇ ਸੀ, ਇੱਧਰਲਾ ਦਰਵਾਜ਼ਾ ਬੰਦ ਕਰਕੇ ਹਵੇਲੀ ਬੀਜਦੀ ਦੂਜੀ ਗਲੀ 'ਚ ਕੱਢ ਲਿਆ। ਦੂਜੀ ਗਲੀ ਵਾਲਿਆਂ ਦਾ ਅਗਲੇ ਪਾਸੋਂ ਇੱਕ ਕਮਰਾ ਕਿਰਾਏ 'ਤੇ ਲਿਆ ਕੇ ਮੁੰਡੇ ਕੁੜੀ ਨੂੰ ਉੱਥੇ ਜਾ ਕੇ ਟਿਕਾ ਤੱਕ ਲੰਘੋ, ਕਦੋਂ ਦੀ ਲੰਘਦੇ ਜੀ ਦੱਸੋ। ਇੱਥੋਂ ਤੱਕ ਗੱਲ ਗਈ ਔਰ ਜਲੰਧਰ ਦੇ ਪੁਲਿਸ ਕਮਿਸ਼ਨਰ ਤੱਕ ਵੀ ਗੱਲ ਗਈ ਹੈ, 2 ਸਾਲ ਪੁਰਾਣੀ ਗੱਲ ਹੈ। ਮਾਮਲਾ ਨਿਬੇੜ ਕੇ ਅਖੀਰ ਉਹਨਾਂ ਆਖਿਆ ਜੀ ਸਾਡਾ ਤੁਸੀਂ ਘਰ ਵਿਕਾ ਦਿਓ, ਹਵੇਲੀ ਵੀ ਵਿਕਾ ਦਿਓ, ਅਸੀਂ ਇਹ ਛੱਡ ਦਿੰਦੇ ਹਾਂ। ਪਹਿਲਾਂ ਉਹ ਪਿੰਡ ਹੁੰਦਾ ਸੀ, ਅੱਜ ਕੱਲ੍ਹ ਸ਼ਹਿਰ 'ਚ ਆ ਚੁੱਕਾ ਜੀ। ਜੇ ਇਸ ਤਰ੍ਹਾਂ ਕਿਸੇ ਨੂੰ ਜਲੀਲ ਕੀਤਾ ਜਾਵੇਗਾ ਤਾਂ ਉਹ ਵੀ ਗਲਤ ਆ। ਅਸੀਂ ਪੰਚਾਇਤ ਨੇ ਜੋ ਫੈਸਲਾ ਕੀਤਾ ਸੀ ਉਹ ਗਲਤ ਸੀ, ਉਹਨੇ ਫੈਸਲਾ ਸੁਧਾਰ ਲਿਆ, ਚੰਗਾ ਕੀਤਾ, ਅਸੀਂ ਕਹਿੰਦੇ ਠੀਕ ਕੀਤਾ। ਬਿਲਕੁਲ ਸਹੀ ਗੱਲ। ਮੈਨੂੰ ਸਾਹਿਬ ਤੁਸੀਂ ਇਹ ਸਮਾਂ ਕੱਢਿਆ ਜੀ ਅਤੇ ਬੜੀਆਂ ਵਧੀਆ ਗੱਲਾਂ ਸੁਣਾਈਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਥੈਂਕ ਯੂ। ਇਸ ਦੇ ਨਾਲ ਹੀ ਆਪਾਂ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ। ਤੁਸੀਂ ਆਪਣੀ ਫੀਡਬੈਕ ਸਾਡੇ ਤੱਕ ਜ਼ਰੂਰ ਪਹੁੰਚਾਇਆ ਕਰੋ, ਸਾਡੇ ਯੂਟਿਊਬ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ, ਸਾਡੇ ਪਰਿਵਾਰ ਦਾ ਹਿੱਸਾ ਬਣੋ। ਫਿਲਹਾਲ ਦੇ ਇਜਾਜ਼ਤ, ਗੁਰਪ੍ਰੀਤ ਸੰਧਾਵਾਲੀਆ ਨੂੰ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ ਤੁਹਾਡੇ ਲਈ। ਪ੍ਰਾਈਮ ਏਸ਼ੀਆ ਟੀਵੀ ਦਿਲ ਦੀਆਂ ਗਹਿਰਾਈਆਂ 'ਚੋਂ ਆਪ ਸਭ ਵੱਲੋਂ ਦਿੱਤੇ ਪਿਆਰ ਲਈ ਧੰਨਵਾਦੀ ਹੈ ਕਿ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਤੁਸੀਂ ਸਾਨੂੰ ਘਰ ਘਰ ਦੀ ਪਸੰਦ ਬਣਾ ਦਿੱਤਾ ਹੈ। ਅਜਿਹੇ 'ਚ ਅਸੀਂ ਪਹਿਲਾਂ ਨਾਲੋਂ ਵੀ ਜ਼ਿਆਦਾ ਮਿਹਨਤ ਨਾਲ ਹੋਰ ਨਵੇਂ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਪਰ ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ ਯੂਟਿਊਬ 'ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈੱਲ ਦਾ ਬਟਨ ਜ਼ਰੂਰ ਦਬਾਉਣਾ ਤਾਂ ਜੋ ਨਵੇਂ ਪ੍ਰੋਗਰਾਮਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹਨਾਂ ਪਲੈਟਫਾਰਮਸ 'ਤੇ ਵੀ ਤੁਸੀਂ ਸਾਨੂੰ ਦੇਖ ਸਕਦੇ ਹੋ ਅਤੇ ਇਸ ਦੇ ਨਾਲ ਹੀ ਇਹਨਾਂ ਸਾਰੇ ਪਲੈਟਫਾਰਮਸ 'ਤੇ ਵੀ ਅਸੀਂ ਅਵੇਲੇਬਲ ਹਾਂ ਅਤੇ ਸਾਡਾ ਫੇਸਬੁੱਕ ਪੇਜ ਵੀ ਲਾਈਕ ਕਰਨਾ। ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ ਤੁਹਾਡੇ ਲਈ।